यस बेटा जी, सरदार गुरबख्श सिंह प्रीत लड़ी जिसका टाइम पीरियड है 1895 तो 1977 ईस्वी दे विचकार दा, ठीक है। ये एक बहुत ही प्रसिद्ध लेखक होए ने पंजाबी साहित्य दे विच, जिन्होंने वार्तक दू पंजाबी सभ्याचार दे विच अगे पहुँचाउण दे विच बहुत ज़्यादा योगदान पाया। सरदार, सब तो पहले असीं उन्हां दे जीवन बारे गल करांगे। सरदार गुरबख्श सिंह का जन्म सरदार पिशौरा सिंह के घर 26 अप्रैल 1895 ईस्वी नूं सियालकोट पाकिस्तान विच होया। मुढ़ली पढ़ाई तो बाद कुछ समा कलर्की कीती, कलर्क की नौकरी, ठीक। फिर नौकरी छड़ के रुड़की तो इंजीनियरिंग की डिग्री प्राप्त कीती। कुछ समा फौज विच नौकरी कीती अते इंजीनियरिंग की उचेरी विद्या प्राप्त करने लई अमरीका चले गए। उत्थों वापस आके कुछ समा रेलवे विच नौकरी कीती। 1931 विच नौकरी छड़ के पिशौर दे लागे खेती करन लग पए। पिशौर बेटा यह भी पाकिस्तान का शहर आ, क्योंकि उन्हां दा जन्म जिहड़ा आ पाकिस्तान दा आ, इस करके उधरली साइड ते ही उन्होंने ज्यादा नौकरी कीती है। उत्थे ही 1933 विच मासिक पत्र प्रीत लड़ी कढ़ना शुरू कर दिता। हुण उन्होंने एक मैगजीन बनाया जिसका नाम सी प्रीत लड़ी। महीने बाद वो प्रिंट हुंदा सी, ठीक है, और उदे नाम दे नाल फिर इन्हां दा जिहड़ा नाम सी वो जुड़ गया, गुरबख्श सिंह प्रीत लड़ी जिहड़ा नाम है वो लिखिया जाण लग पिया। उदों तो लैके उस तो बाद कहिंदे उन्होंने प्रीत नगर आ वसाया। उदों तो लैके अपने अंतिम सुआस त्यागण तक वो प्रीत लड़ी द्वारा पंजाबी बोली की सेवा करते रहे। गुरबख्श सिंह तो पहला बहुत सारे पंजाबी वार्तक विच केवल धार्मिक विषयां बारे ही लिखिया जाता सी। पहला सिर्फ रिलीजियस जड़े विषय सीगे, धार्मिक विषय उही लई जांदे सी लिटरेचर दे विच, पर इन्हां ने हौली हौली समाज दे विच जो वापर रहा सी उन्हां कुरीतियां नूं सामने लियाउण दी गल कीती अपने लेखां दे विच। आपने पंजाबी वार्तक दे घेरे नूं विशाल करके समाजक, नैतिक ते जिंदगी दीआं होर अनेकां समस्यावां दे विशेआं बारे भी अपने लेखां ते कहाणियां विच लिखणा शुरू कीता। आपने 2 दर्जन तो वध पुस्तकां पंजाबी विच लिखियां। पछमी देशां विच देखे खुले डुले जीवन का आप दे विचारां ते बहुत डूंघा प्रभाव सी। उस जीवन नूं अपना इन्हां आदर्श बना लिया सी। आपने समाजिक कुरीतियां अंडरलाइन करो, ਵਹਿਮਾਂ ਭਰਮਾਂ ਤੇ ਹੋਰ ਬੁਰਾਈਆਂ ਨੂੰ ਆਪਣੀ ਲੇਖਣੀ ਦੁਆਰਾ ਪੇਸ਼ ਕੀਤਾ। ਉਹਨਾਂ ਸਭਨਾਂ ਨੂੰ ਉੱਚੀ ਸੁੱਚੀ ਤੇ ਸਾਵੀ ਪੱਧਰੀ ਜ਼ਿੰਦਗੀ ਜਿਉਣ ਲਈ ਪ੍ਰੇਰਿਆ। ਸੋ ਬੇਟਾ ਜੀ, ਇਹ ਉਹਨਾਂ ਦਾ ਥੋੜ੍ਹਾ ਜਿਹਾ ਜੀਵਨ ਦੇ ਬਾਰੇ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਇਹਦੇ ਵਿੱਚੋਂ ਕੋਈ ਨਾ ਕੋਈ ਕੁਐਸਚਨ ਜ਼ਰੂਰ ਪੁੱਛਿਆ ਜਾ ਸਕਦਾ ਆ। ਇਹਦੇ ਵਿੱਚ ਉਹਨਾਂ ਨੇ ਰਚਨਾਵਾਂ ਦੇ ਲੇਖ ਨਾਮ ਨਹੀਂ ਦਿੱਤੇ, ਉਹਦੀਆਂ ਗੁਰਬਖਸ਼ ਸਿੰਘ ਦੀਆਂ ਕੁਝ ਪ੍ਰਸਿੱਧ ਰਚਨਾਵਾਂ ਜਾਂ ਕਵਿਤਾਵਾਂ ਦੇ ਨਾਮ ਨਹੀਂ ਦਿੱਤੇ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸ ਦੇਵਾਂਗੀ, ਨੋਟ ਕਰ ਲਈਓ ਤੁਸੀਂ ਉਹ। ਹੁਣ ਇਸ ਕਿਤਾਬ ਦੇ ਵਿੱਚ ਜਿਹੜਾ ਲੇਖ ਆ ਸਾਡਾ ਉਹ ਹੈ ਬੋਲੀ। ਬੋਲੀ ਕੀ ਹੈ? ਲੈਂਗੁਏਜ, ਭਾਸ਼ਾ। ਬੋਲੀ ਦੇ ਉੱਪਰ ਉਹਨਾਂ ਨੇ ਇਹ ਸ਼ਬਦ ਜਿਹੜੇ ਆ ਉਹ ਲਿਖਣੇ ਸ਼ੁਰੂ ਕੀਤੇ। ਬੋਲੀ ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ। ਧਿਆਨ ਨਾਲ ਸੁਣਨਾ ਬੇਟਾ ਜੀ, ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ। ਇਹਦੇ ਤੋਂ ਉਹਦੇ ਸਰੀਰ ਦਾ ਸੁਹੱਪਣ ਜਾਂ ਪਹੁੰਚ ਪਛਾਣਿਆ ਜਾਂਦਾ ਹੈ। ਸਾਡਾ ਫੇਸ, ਫੇਸ ਕੀ ਕਹਿੰਦਾ ਹੈ ਕਿ ਸਾਡੇ ਸਰੀਰ ਦੀ ਇੱਕ ਤਸਵੀਰ ਹੈ। ਸਾਡੇ ਫੇਸ ਤੋਂ, ਸਾਡੇ ਚਿਹਰੇ ਤੋਂ ਸਾਡੀ ਸੁੰਦਰਤਾ, ਸੁਹੱਪਣ, ਸੁਹੱਪਣ ਤੋਂ ਭਾਵ ਕੀ ਹੈ? ਸੁੰਦਰਤਾ। ਤੇ ਪਹੁੰਚ, ਪਹੁੰਚ ਕੀ ਹੁੰਦਾ ਆ? ਕੁਰੂਪਤਾ, ਜਿਹੜਾ ਵਿਅਕਤੀ ਸੋਹਣਾ ਨਾ ਹੋਵੇ। ਦੋਨੋਂ ਚੀਜ਼ਾਂ ਸਾਡੇ ਚਿਹਰੇ ਤੋਂ ਪਤਾ ਲੱਗਦੀਆਂ ਨੇ,
सोहपण जां कोहज। ठीक है जी, बोली मनुख दी आत्मा दा चित्र है। जो भाषा असी वरतदे हां, यूज करदे हां, बोलदे हां, उस दा संबंध साडी आत्मा दे नाल हुंदा है। इहदे तों उहदी आत्मा दा वधिया घटिया होना दिस पैंदा है। जिहो जिहे ही असी शब्द किसे दे लई वरतांगे, उहदे उदों तों ही साडी जिहड़ी आ अंतर आत्मा दा जां साडी इंटरनल पर्सनैलिटी दा सामने वाले नूं देखण वाले नूं पता लग जावेगा कि इह बंदा किहो जिहा है। अण बोलिया मनुख इउं है जिवें कोई बूहे बंद मकान जिस दियां कंधां उत्ते बणतर ही असी वेखदे हां। बोलिया ज्यों किसे ने बूहे खोल के सानू अंदर झाती पवा दित्ती है। कहण तों भाव की है कि कहने कि जिहड़ा बंदा शुद्ध नहीं बोलदा, साफ सुथरा नहीं बोलदा, वह इस तरह लगता है जिवें कोई कई सालां तों जिहड़ा मकान आ ਉਹ ਬੰਦ ਕੀਤਾ ਗਿਆ ਹੋਇਆ ਹੋਵੇ ਤੇ ਉਸ ਦੇ ਇੱਕ ਦਰਵਾਜ਼ੇ ਨੂੰ ਖੋਲ ਕੇ ਸਾਨੂੰ ਅੰਦਰ ਮਾੜੀ ਜਿਹੀ ਝਾਤੀ ਪਵਾ ਦਿੱਤੀ ਜਾਵੇ ਕਿ ਦੇਖ ਲੈ ਕਿ ਕੋਈ ਨੁਕਸਾਨ ਤਾਂ ਨਹੀਂ ਹੋਇਆ। ਠੀਕ ਹੈ ਕਿ ਇਹ ਮਕਾਨ ਜਿਹੜਾ ਆ ਇਹ ਉਸ ਤਰ੍ਹਾਂ ਦਾ ਲੱਗਦਾ ਹੈ। ਨੈਕਸਟ ਹੈ, ਕਈ ਮਕਾਨਾਂ ਦਾ ਅੰਦਰ ਉਹਨਾਂ ਦੀ ਬਾਹਰਲੀ ਬਣਤਰ ਨਾਲੋਂ ਕਿਹੜਾ ਹੀ ਸੋਹਣਾ ਤੇ ਕਿਹੜਾ ਹੀ ਸੁੱਖ ਦੇਣ ਵਾਲਾ ਹੁੰਦਾ ਹੈ। ਕਹਿੰਦਾ ਕਿ ਕਈ ਮਕਾਨ ਹੁਣ ਏਦਾਂ ਦੇ ਹੁੰਦੇ ਆ ਜਿਹੜੇ ਅੰਦਰੋਂ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਆ, ਵੀ ਬਾਹਰੋਂ ਉਹਨਾਂ ਦੀ ਬਣਤਰ ਜਿਹੜੀ ਆ ਉਹ ਵਧੀਆ ਨਹੀਂ ਹੁੰਦੀ। ਕਿਸੇ ਸੋਹਜ ਭੁੱਖੇ ਸਿਆਣੇ ਨੇ ਸੋਹਣੇ ਮੂੰਹ ਵਾਲੇ ਰਾਹੀ ਨੂੰ ਵੇਖ ਕੇ ਆਖਿਆ ਸੀ। ਹੁਣ ਦੇਖੋ ਜਿਹੜਾ ਬੰਦਾ ਸੁੰਦਰਤਾ ਦਾ ਕਾਇਲ ਆ ਉਹਦੀ ਉਦਾਹਰਣ ਦੇ ਰਿਹਾ ਆ ਕਿ ਕਿਸੇ ਉਸਨੇ ਸੋਹਣੇ ਬੰਦੇ ਨੂੰ ਦੇਖਿਆ ਜਿਸਦਾ ਮੂੰਹ ਬੜਾ ਸੋਹਣਾ ਸੀ ਤੇ ਉਹਨੂੰ ਦੇਖ ਕੇ ਕੀ ਆਖਿਆ, ਇਨਵਰਟਿਡ ਕੋਮਾਸ ਦੇ ਵਿੱਚ ਲਿਖਿਆ ਹੋਇਆ ਹੈ, ਉਹ ਸੋਹਣਿਆ ਬੋਲ ਖਾਂ ਦੇਖਾਂ ਅੰਦਰੋਂ ਤੂੰ ਵੀ ਏਦਾਂ ਹੀ ਸੋਹਣਾ ਹੋਵੇਗਾ। ਮਤਲਬ ਉਹਨੂੰ ਬੋਲਣ ਲਈ ਉਤਸ਼ਾਹਿਤ ਕੀਤਾ ਕਿ ਓਏ ਸੋਹਣਿਆ ਤੂੰ ਇੱਕ ਵਾਰੀ ਬੋਲ ਤਾਂ ਸਹੀ, ਮੈਂ ਵੇਖਣਾ ਚਾਹੁੰਦਾ ਹਾਂ ਕਿ ਤੂੰ ਅੰਦਰੋਂ ਵੀ ਇੰਨਾ ਹੀ ਸੋਹਣਾ ਆ ਜਿੰਨੀ ਤੇਰੀ ਸੂਰਤ ਸੋਹਣੀ ਹੈ। ਠੀਕ ਹੈ ਜੀ, ਇੱਥੇ ਇੰਪੋਰਟੈਂਸ ਹੁਣ ਕਿਹਨੂੰ ਦਿੱਤੀ ਗਈ ਹੈ, ਸਾਡੀ ਭਾਸ਼ਾ ਨੂੰ, ਸਾਡੀ ਬੋਲੀ ਨੂੰ, ਬੋਲੀ ਨੂੰ ਮਹੱਤਤਾ ਦਿੱਤੀ ਗਈ ਹੈ ਕਿ ਇਨਸਾਨ ਜਿਹੜਾ ਆ ਅਸਲੀ ਆਪਣੀ ਭਾਸ਼ਾ ਤੋਂ ਹੀ ਪਛਾਣਿਆ ਜਾਂਦਾ ਹੈ। ਬਾਹਰੀ ਸੁੰਦਰਤਾ ਉਹਦੀ ਕੋਈ ਵੀ ਮੈਟਰ ਨਹੀਂ ਕਰਦੀ ਕਿ ਅਸੀਂ ਸਰੀਰ ਪੱਖੋਂ ਜਾਂ ਮੂੰਹ ਤੋਂ ਅਸੀਂ ਕਿੰਨੇ ਸੋਹਣੇ ਲੱਗਦੇ ਹਾਂ, ਪਰ ਸਾਡੀ ਜਿਹੜੀ ਭਾਸ਼ਾ ਆ ਅਸੀਂ ਅੰਦਰੋਂ ਆਪਣੇ ਸ਼ਬਦ ਕਿਹੋ ਜਿਹੇ ਬੋਲਦੇ ਹਾਂ, ਸਾਹਮਣੇ ਵਾਲੇ ਦੇ ਨਾਲ ਕਿਹੋ ਜਿਹਾ ਵਰਤਾਓ ਕਰਦੇ ਹਾਂ, ਅਸੀਂ ਉਸ ਚੀਜ਼ ਨੂੰ ਦੇਖਣਾ ਹੈ। ਨੈਕਸਟ ਹੈ ਬੇਟਾ, ਪੇਜ ਨੰਬਰ 82 ਦੇ ਉੱਪਰ, ਅੰਨੇ ਆਮ ਤੌਰ ਉੱਤੇ ਸਿਆਣੇ ਤੇ ਦਿਲਚਸਪ ਹੁੰਦੇ ਹਨ। ਦੇਖੋ ਉਦਾਹਰਨਾਂ ਕਿੰਨੀਆਂ ਸੋਹਣੀਆਂ ਲੇਖਕ ਦੇ ਰਿਹਾ ਆ। ਸਭ ਤੋਂ ਪਹਿਲਾਂ ਉਹਨੇ ਸੋਹਣੇ ਸੁੰਦਰ ਵਿਅਕਤੀ ਦੀ ਉਦਾਹਰਣ ਦਿੱਤੀ ਆ ਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਆ ਕਿ ਅੰਦਰੋਂ ਉਹ ਕਿਹੋ ਜਿਹਾ ਵਿਵਹਾਰ ਕਰਦਾ ਬੋਲਦਾ ਆ। ਨੈਕਸਟ ਹੁਣ ਕਹਿੰਦਾ ਕਿ ਅੰਨੇ ਤੇ ਗੁੰਗੇ ਦੇ ਵਿੱਚ ਕੀ ਫਰਕ ਹੈ। ਅੰਨਾ ਆਮ ਤੌਰ ਤੇ ਸਿਆਣਾ ਤੇ ਦਿਲਚਸਪ ਹੁੰਦਾ ਹੈ, ਪਰ ਗੁੰਗਾ ਕੋਈ ਵਿਰਲਾ ਹੀ ਦਿਲਚਸਪੀ ਜਗਾਉਂਦਾ ਹੈ। ਅੰਨਾ ਵਿਅਕਤੀ ਬੋਲ ਸਕਦਾ ਆ, ਠੀਕ ਹੈ, ਪਰ ਜਿਹੜਾ ਗੁੰਗਾ ਵਿਅਕਤੀ ਹੈ ਉਹ ਬੋਲ ਨਹੀਂ ਸਕਦਾ, ਉਹਦੇ ਕੋਲ ਭਾਸ਼ਾ ਨਹੀਂ ਹੈਗੀ ਤੇ ਉਹਦੇ ਅੰਦਰ ਦਿਲਚਸਪੀ ਵੀ ਘੱਟ ਹੁੰਦੀ ਹੈ ਕਿਸੇ ਨੂੰ ਜਾਣਨ ਦੀ ਇੱਛਾ, ਜਾਂ ਉਹ ਆਪ ਵੀ ਕਿਸੇ ਦੇ ਵਿੱਚ ਘੱਟ ਹੀ ਦਿਲਚਸਪੀ ਰੱਖਦਾ ਹੈ। ਕਿਉਂਕਿ ਬੋਲੀ ਤੋਂ ਹੀ ਅਸੀਂ ਮਨੁੱਖੀ ਅਮੀਰੀ ਦਾ ਮੇਚਾ ਲੈ ਸਕਦੇ ਹਾਂ। ਮੇਚਾ ਲੈਣਾ, ਮਾਪ ਲੈਣਾ, ਜਿਸ ਤਰ੍ਹਾਂ ਅਸੀਂ ਕਿਸੇ ਕੱਪੜੇ ਨੂੰ ਇੰਚ ਟੇਪ ਦੇ ਨਾਲ, ਮੀਟਰ ਦੇ ਨਾਲ ਨਾਪਦੇ ਹਾਂ, ਮਾਪਦੇ ਹਾਂ, ਉਸੇ ਤਰ੍ਹਾਂ ਕਹਿੰਦਾ ਕਿ ਭਾਸ਼ਾ ਦੇ ਰਾਹੀਂ ਹੀ ਕਿਸੇ ਮਨੁੱਖ ਨੂੰ ਮਾਪਿਆ ਜਾ ਸਕਦਾ ਹੈ, ਤੋਲਿਆ ਜਾ ਸਕਦਾ ਹੈ ਕਿ ਉਹ ਕਹੀ ਜਿਹੀ ਸ਼ਬਦਾਵਲੀ ਦੀ ਵਰਤੋਂ ਕਰਦਾ ਹੈ।
नेक्स्ट है जे ओदे अंदर बहुत कुछ है ओदी बोली फुल्लां फलां नाल लदे बागां विचों महकदी आई पौण वर्गी हुंदी है स्रोते उहनूं प्यार दिंदे हन भरोसा दिंदे हन कई बार जिंदा भी हाजर कर दिंदे हन जिदे अंदर बहुता कुछ नहीं ओदी बोली रड़े रेगिस्थाना विचों रुखी तपदी आई पौण वर्गी हुंदी है। ध्यान ना सुनना बेटा जी, ये एक्सप्लेनेशन की कहता है कि जे ओदे अंदर बहुत कुछ है, केड़े व्यक्ति दे अंदर जेड़ा अपने मुख तो कुछ बोलता है, जिसके कोल भाषा है ओदी बोली फुल्लां फलां लते बागां विचों महकदी आई पौण वर्गी हुंदी है। कहते कि जिस तरह एक हरिया भरिया बाग फुल्लां दे नाल लदिया होया जां फलां दे नाल भरिया होया बगीचा सानू एक अलहदा ही अलग ही खुशी दिंदा है, उस तरह ओ भाषा जिहड़ा व्यक्ति अपनी मिठास दे नाल वरतदा है ओ व्यक्ति सानू बहुत ज्यादा मोह लैंदा है, स्रोते भी उसनू प्यार दिंदे हन। स्रोते कौन ने? सुनन वाले, जिहड़ा व्यक्ति बोल लिया बुलारा ते स्रोता सुनन वाला, सुनन वाले भी उन्हूं लोग पसंद करते हैं, भरोसा देंदे हैं कि असी तेरी आवाज नूं सुनना चाहते हाँ, कई बार जिंदा भी हाजर कर देंदे हैं। ते कई बार की हुंदा है कि सामने वाला व्यक्ति ओदे लई अपना सब कुछ वारण लई सब कुछ त्यागण लई भी तैयार हो जाता है। फॉर एग्जाम्पल जिवें कोई साडा पॉपुलर लीडर होवे जिहड़ा स्टेज ते खड़ के सानू विश्वास दवा दिंदा है कि असीं तुहाडे लई काम करांगे जनता लई काम करांगे, तां सानू इंटरनल उदों खुशी हुंदी है महसूस हुंदी है कि वाकई ये बंदा जिहड़ा आ उह साडे लई बणिया है। सो कहिंदा कि भरोसा जिंदा भी हाजर कर दिंदे ने भाव अपनी जान भी उहदे लई कुरबान कर दिंदे ने। जिहदे अंदर बहुता कुछ नहीं ओदी बोली, पर जिहड़ा व्यक्ति बाहरों दिखावे लई कुछ होर है पर अंदरों कुछ होर है ओदी बोली रड़े रेगिस्थाना विचों, रड़े मतलब खाली खाली, रड़ा खाली मैदान रेगिस्थान जिथे सिर्फ रेत ही रेत होंदी है, विचों रुखी तपदी आई पौण वर्गी होंदी। ते कहिंदा कि ओदी जिहड़ी झलक है वह किहो जिही हुंदी है, जिस तरह रेगिस्थान दे विचों गर्म हवावां आउंदियां हन जिहड़ियां कि किसे भी मनुख नूं चंगियां नहीं लगदियां, वह साडे लई बहुत ज्यादा लाहेवंद नहीं हुंदा। व्यक्ति किहड़ा? व्यक्ति जिस दे अंदर भाषा दे विच मिठास ना होवे। हाँ जी बेटा, इत्थे तक सारयां नूं क्लीयर हो गया? अगर किसी नूं कोई डाउट है तो पूछ सकदा है बेटा। यस, जिन्ना पैराग्राफ असी रीड किया, दो पैराग्राफ असी पढ़े आ, लेखक जिहड़ी आ भूमिका बना रहा है भाषा दे बारे गल कर रहा है, जे इत्थों तक नहीं किसी नूं क्लीयर होया तो पूछ सकते हो। हाँ जी पूछिए, अगे चलिए। म्यूट करो। यस मन किरत, स्विच ऑन योर कैमरा बेटा, पहला कैमरा ऑन करो फिर क्वेश्चन पूछो अपना। मैम तुसी केड़ा दा मतलब की दस्या सी? केड़ा मतलब? केड़ा केड़े पेज नंबर ते है बेटा? मैम मेरी बुक ते पेज नंबर ताडी बुक नालो अलग ने। ओके ओके, 81 पेज नंबर ते बंटर नालो। केड़ा मतलब किन्ना? केड़ा मतलब किन्ना? ओके मैम। यस, किन्ना सोना, केड़ा मतलब किन्ना सोना है। ठीक है जी। यस एक्सक्यूज मी मैम। हां जी ब्रेक। मैम पहले पेज से पहले पैराग्राफ विच उन्होंने दस्या, लेखक ने कहा है कि अनबोलिया मनुख यो है जिसमें कोई बूहे बंद मकान। मैम इस पूरे मतलब लाइन का अर्थ की है? जो कोई बूहे बंद मकान अनबोलिया मनुख, बेटा अनबोलिया मनुख केड़ा हुंदा है?
ਜਿਹੜਾ ਕਿਸੇ ਦੇ ਨਾਲ ਸਹੀ ਵਿਵਹਾਰ ਨਾ ਕਰੇ, ਅੜ ਬੋਲਿਆ। ਕਹਿੰਦਾ ਕਿ ਉਹ ਵਿਅਕਤੀ ਏਦਾਂ ਦਾ ਹੁੰਦਾ ਆ ਜਿਹਨੇ ਸਦੀਆਂ ਤੋਂ ਹੀ ਚੁੱਪ ਬੈਠਾ ਹੋਇਆ ਹੋਵੇ, ਜਿਸਨੇ ਕਦੀ ਬੋਲਚਾਲ ਕੀਤੀ ਨਾ ਹੋਵੇ ਕਿਸੇ ਵਿਅਕਤੀ ਦੇ ਨਾਲ। ਜਿਵੇਂ ਇੱਕ ਮਕਾਨ ਜਿਹੜਾ ਸਦੀਆਂ ਤੋਂ ਬੰਦ ਰਹਿੰਦਾ ਹੈ, ਉਹ ਯੂਜ਼ਲੈਸ ਹੋ ਜਾਂਦਾ ਹੈ, ਕਿਸੇ ਦੇ ਕੰਮ ਨਹੀਂ ਆਉਂਦਾ, ਇਸ ਤਰ੍ਹਾਂ ਹੀ ਉਹ ਅਣ ਵਿਅਕਤੀ ਅਣ ਬੋਲਿਆ ਮਨੁੱਖ ਹੁੰਦਾ ਹੈ, ਜਿਹੜਾ ਇੱਕ ਬੰਦ ਮਕਾਨ ਦੀ ਤਰ੍ਹਾਂ ਹੁੰਦਾ ਹੈ। ਉਹ ਸਿਰਫ ਅਸੀਂ ਉਸਦੀ ਬਣਤਰ ਨੂੰ ਹੀ ਦੇਖਦੇ ਰਹਿ ਜਾਂਦੇ ਹਾਂ, ਉਸਦੇ ਸਰੀਰਕ ਢਾਂਚੇ ਨੂੰ ਹੀ ਦੇਖਦੇ ਰਹਿ ਜਾਂਦੇ ਹਾਂ, ਪਰ ਉਸਦੇ ਨਾਲ ਕੋਈ ਵੀ ਕਮਿਊਨੀਕੇਸ਼ਨ, ਕੋਈ ਵੀ ਵਿਚਾਰ ਵਟਾਂਦਰਾ ਜਿਹੜਾ ਆ ਉਹ ਕਰਨਾ ਨਹੀਂ ਚਾਹੁੰਦਾ। ਇਸ ਇਟ ਕਲੀਅਰ? ਯੈਸ। ਹਾਂਜੀ, ਨੈਕਸਟ ਪੈਰਾਗ੍ਰਾਫ ਹੈ ਬੇਟਾ ਜੀ 82 ਨੰਬਰ ਤੇ, ਸੈਕਿੰਡ। ਬੋਲੀ ਤਦੇ ਅਸਲੀ ਅਮੀਰੀ ਦਾ ਠੀਕ ਮੇਚਾ ਮੰਨੀ ਜਾਂਦੀ ਹੈ ਜੀ, ਕਿ ਜੇ ਇਹ ਜ਼ਿੰਦਗੀ ਦੀ ਅਮੀਰੀ ਵਿੱਚੋਂ ਆਪਣੇ ਲਫ਼ਜ਼ ਚੁਣਦੀ ਹੈ। ਕਹਿੰਦਾ ਕਿ ਬੋਲੀ ਜਿਹੜੀ ਭਾਸ਼ਾ ਆ ਉਹ ਇਸ ਕਰਕੇ ਜ਼ਿੰਦਗੀ ਦੇ ਲਈ ਇੱਕ ਅਮੀਰ ਪੱਖ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜ਼ਿੰਦਗੀ ਦੇ ਵਿੱਚੋਂ ਹੀ ਆਪਣੇ ਲਫ਼ਜ਼ ਜਿਹੜੇ ਉਹ ਪੈਦਾ ਕਰਦੀ ਹੈ। ਫੋਰ ਐਗਜ਼ਾਮਪਲ, ਅਸੀਂ ਹੁਣ ਚੰਗੇ ਘਰਾਂ ਨੂੰ ਸਾਰੇ ਬਿਲੋਂਗ ਕਰਦੇ ਹਾਂ, ਸਾਨੂੰ ਆਪਣੇ ਮਾਂ ਬਾਪ ਦੇ ਕੋਲੋਂ ਚੰਗੀ ਸਿੱਖਿਆ, ਚੰਗੇ ਸੰਸਕਾਰ ਮਿਲ ਰਹੇ ਨੇ, ਅਸੀਂ ਚੰਗੇ ਸਕੂਲਾਂ ਦੇ ਵਿੱਚ ਸਿੱਖਿਆ ਲੈ ਰਹੇ ਨੇ, ਸਿੱਖਿਆ ਦੇ ਰਹੇ ਹਾਂ ਅਧਿਆਪਕ, ਤੇ ਉਸ ਚੀਜ਼ ਤੋਂ ਹੀ ਬੋਲੀ ਦੀ ਜਿਹੜੀ ਹੈ ਅਮੀਰੀ ਆ ਸਾਨੂੰ ਦਿਖਾਈ ਦਿੰਦੀ ਹੈ, ਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਵੀ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਮਾਣ ਰਹੇ ਹਾਂ। ਹਰੇਕ ਇੱਕ ਲਫ਼ਜ਼ ਕਿਸੇ ਤਜਰਬੇ ਦਾ ਹਿੱਸਾ ਤੇ ਹਰ ਇੱਕ ਤਜਰਬਾ ਕਿਸੇ ਅਕਲ ਦਾ ਹਿੱਸਾ ਹੁੰਦਾ ਹੈ। ਦੇਖੋ ਵੈਰੀ ਇੰਪੋਰਟੈਂਟ ਆ ਕਿ ਕਹਿੰਦੇ ਜਿੰਨੇ ਵੀ ਅਸੀਂ ਸ਼ਬਦ ਬੋਲਦੇ ਹਾਂ ਉਹ ਸਾਡਾ ਤਜਰਬਾ ਹੁੰਦਾ ਹੈ, ਠੀਕ ਹੈ, ਸਾਡੀ ਜ਼ਿੰਦਗੀ ਦਾ ਤਜਰਬਾ, ਕੋਈ ਨਾ ਕੋਈ ਤਜਰਬੇ ਦਾ ਹਿੱਸਾ ਸਾਡੀ ਜ਼ਿੰਦਗੀ ਦੇ ਵਿੱਚ, ਕੋਈ ਨਾ ਕੋਈ ਐਕਸਪੀਰੀਅੰਸ ਹੋਇਆ ਹੁੰਦਾ ਹੈ, ਜਿਹੜੀਆਂ ਗੱਲਾਂ ਅਸੀਂ ਦੂਜੇ ਦੇ ਨਾਲ ਸਾਂਝੀਆਂ ਕਰਦੇ ਹਾਂ, ਤੇ ਹਰ ਇੱਕ ਤਜਰਬਾ ਕਿਸੇ ਅਕਲ ਦਾ ਹਿੱਸਾ ਹੁੰਦਾ ਹੈ, ਤੇ ਉਹ ਤਜਰਬਾ ਕਿਵੇਂ ਆਉਂਦਾ ਹੈ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਆਪਣੀ ਸਿਆਣਪ ਨੂੰ ਵਰਤ ਕੇ, ਆਪਣੀ ਅਕਲ ਨੂੰ ਵਰਤ ਕੇ ਉਹ ਤਜਰਬਾ ਜਿਹੜਾ ਆ ਮਨੁੱਖ ਹਾਸਲ ਕਰ ਸਕਦਾ ਹੈ। ਤੇ ਅਕਲ ਜ਼ਿੰਦਗੀ ਦਾ ਅਸਲੀ ਸੋਨਾ ਹੈ, ਜਿਹਦੀ ਲਕਸ਼ ਵਿੱਚੋਂ ਵਿਰਲੇ ਸਡੋਲ ਨਕਸ਼ ਵੀ ਦਿਲਾਂ ਵਿੱਚ ਕੋਈ ਖਿੱਚ ਨਹੀਂ ਪਾਉਂਦੇ। ਤੇ ਅਕਲ ਜਿਹੜੀ ਆ ਕਹਿੰਦਾ ਕਿ ਸਾਡੀ ਜ਼ਿੰਦਗੀ ਦੇ ਲਈ ਇੱਕ ਸੋਨੇ ਦੇ ਕੀਮਤੀ ਧਾਤੂ ਦੇ ਬਰਾਬਰ ਹੈ, ਜਿਹਦੀ ਲਿਸ਼ਕ ਤੋਂ ਵਿਰਵੇ, ਵਿਰਵੇ ਹੁੰਦਾ ਹੈ ਸੱਖਣੇ, ਸੱਖਣੇ, ਵਿਰਵੇ ਦਾ ਅਰਥ ਲਿਖ ਲਓ ਸੱਖਣੇ ਜਾਂ ਖਾਲੀ। ਕਹਿੰਦੇ ਕਿ ਜਿਹਦੇ ਅੰਦਰ ਇਹ ਚੀਜ਼ ਅਕਲ ਤੇ ਤਜਰਬਾ ਨਾ ਹੋਵੇ ਤਾਂ ਉਹ ਫਿਰ ਚਾਹੇ ਉਹਦਾ ਸਰੀਰ ਜਿਹੜਾ ਕਿੰਨਾ ਕੁ ਸਡੋਲ ਨਾ ਹੋਵੇ, ਕਿੰਨਾ ਕੁ ਸੋਹਣਾ ਵੀ ਨਾ ਹੋਵੇ, ਤੇ ਉਹ ਸਾਡੇ ਦਿਲਾਂ ਦੇ ਵਿੱਚ ਫਿਰ ਕੋਈ ਖਿੱਚ ਨਹੀਂ ਰੱਖਦਾ। ਕਿਹੜਾ ਸਰੀਰ? ਜਿਹੜੇ ਸਰੀਰ ਦੇ ਅੰਦਰ ਨਾ ਅਕਲ ਹੋਵੇ, ਨਾ ਸਿਆਣਪ ਹੋਵੇ, ਨਾ ਤਜਰਬਾ ਹੋਵੇ, ਤਾਂ ਫਿਰ ਉਹ ਸੁੰਦਰ ਸਰੀਰ ਸਾਡੇ ਲਈ ਕੋਈ ਵੀ ਮਾਇਨੇ ਨਹੀਂ ਰੱਖਦਾ, ਰਾਈਟ। ਬੋਲੀ ਦਾ ਖਜ਼ਾਨਾ ਬਚਪਨ ਨੂੰ ਚੌਗਿਰਦੇ ਵਿੱਚੋਂ ਜੋੜਨਾ ਸ਼ੁਰੂ ਹੁੰਦਾ ਹੈ। ਹੁਣ ਕਹਿੰਦਾ ਕਿ ਬੋਲੀ ਭਾਸ਼ਾ ਜਿਹੜੀ ਹੈ ਬੱਚਾ ਆਪਣੇ ਪਰਿਵਾਰ ਦੇ ਵਿੱਚ ਬਚਪਨ ਤੋਂ ਹੀ ਸਿੱਖਣੀ ਸ਼ੁਰੂ ਕਰ ਦਿੰਦਾ ਹੈ। ਬਚਪਨ ਵਿੱਚ ਮਨ ਉੱਤੇ ਚਿੱਤਰੇ ਲਫ਼ਜ਼ ਸਾਨੂੰ ਭੁੱਲਦੇ ਨਹੀਂ ਤੇ ਮੋਹਰ ਵਰਗਾ ਕੰਮ ਦਿੰਦੇ ਹਨ। ਬਚਪਨ ਦੇ ਵਿੱਚ ਜਿਹੜੇ ਸ਼ਬਦ ਅਸੀਂ ਆਪਣੇ ਮਾਪਿਆਂ ਦੇ ਕੋਲੋਂ, ਆਪਣੇ ਅਧਿਆਪਕਾਂ ਦੇ ਕੋਲੋਂ ਜਾਂ ਆਪਣੇ ਆਲੇ ਦੁਆਲੇ ਦੇ ਵਿੱਚ ਸੁਣ ਲੈਂਦੇ ਹਾਂ, ਸਾਡੇ ਉਹ ਮਨ ਦੇ ਅੰਦਰ ਪੱਕ ਜਾਂਦੇ ਹਨ, ਠੀਕ ਹੈ ਜੀ। ਤੇ ਸਾਨੂੰ ਕਹਿੰਦਾ ਕਿ ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਭੁੱਲਦੇ ਨਹੀਂ, ਸਗੋਂ ਇੱਕ ਮੋਹਰ ਵਰਗਾ ਕੰਮ ਕਰਦੇ ਹਨ। ਮੋਹਰ ਮਤਲਬ ਸਟੈਂਪ, ਸਾਡੀ ਜ਼ਿੰਦਗੀ ਦੇ ਉੱਤੇ ਉਹਨਾਂ ਸ਼ਬਦਾਂ ਦੀ, ਉਹਨਾਂ ਲਫ਼ਜ਼ਾਂ ਦੀ ਸਟੈਂਪ ਲੱਗ ਜਾਂਦੀ ਹੈ, ਮੋਹਰ ਲੱਗ ਜਾਂਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਕਰਨੀ ਹੈ।
ਇੱਕ ਇੱਕ ਮੋਹਰ ਅਸੀਂ ਅਨੇਕਾਂ ਨਿੱਕੇ ਸਿੱਕਿਆਂ ਵਿੱਚ ਵਟਾਉਂਦੇ ਹਾਂ ਤੇ ਸਿੱਕਿਆਂ ਵਿੱਚ ਵਟਾਉਂਦੇ ਹਾਂ ਤੇ ਸਾਡੇ ਖਜ਼ਾਨੇ ਦੀਆਂ ਪੇਟੀਆਂ ਛਣਕਣ ਲੱਗ ਪੈਂਦੀਆਂ ਹਨ। ਇਸ ਲਈ ਜਿੱਥੇ ਸਾਡਾ ਬਚਪਨ ਬੀਤੇ ਉਹ ਥਾਂ ਮੋਹਰਾਂ ਦੀ ਖਾਣ ਹੈ। ਹੁਣ ਲੇਖਕ ਕੀ ਕਹਿ ਰਿਹਾ ਆ ਕਿ ਕਹਿੰਦੇ ਕਿ ਇਹ ਇੱਕ ਨਿੱਕੀ ਨਿੱਕੀ ਜਿਹੜੀ ਮੋਹਰ ਲੱਗੀ ਹੁੰਦੀ ਹੈ ਸਾਡੀ ਜ਼ਿੰਦਗੀ ਦੇ ਉੱਪਰ ਸ਼ਬਦਾਂ ਦੀ, ਇਹ ਉਹਨਾਂ ਸਿੱਕਿਆਂ ਦੇ ਵਾਂਗ ਹੈ ਜਦੋਂ ਬਚਪਨ ਦੇ ਵਿੱਚ ਕੋਈ ਬੱਚਾ ਆਪਣੇ ਲਈ ਪਿੱਗੀ ਬੈਂਕ ਤਿਆਰ ਕਰਦਾ ਹੈ, ਆਪਣੇ ਲਈ ਇੱਕ ਗੋਲਕ ਦੇ ਵਿੱਚ ਪੈਸੇ ਜੋੜਨਾ ਸ਼ੁਰੂ ਕਰਦਾ ਹੈ, ਉਹਨਾਂ ਨੂੰ ਫਿਰ ਉਹ ਛਣਕਾ ਛਣਕਾ ਕੇ ਦੇਖਦਾ ਹੈ। ਇਹ ਸਾਡੀ ਜ਼ਿੰਦਗੀ ਦੇ ਵਿੱਚੋਂ ਜਦੋਂ ਅਸੀਂ ਆਪਣੇ ਤਜਰਬੇ ਦੇ ਨਾਲ ਸ਼ਬਦਾਂ ਨੂੰ ਹਾਸਲ ਕਰਦੇ ਹਾਂ ਤਾਂ ਸਾਡੀ ਉਹ ਜਿਹੜਾ ਖਜ਼ਾਨਾ ਆ ਸਿੱਕਿਆਂ ਦੇ ਰੂਪ ਵਾਂਗ ਸਾਡੀ ਜ਼ਿੰਦਗੀ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਕਿਹੜਾ? ਭਾਸ਼ਾ ਦਾ ਖਜ਼ਾਨਾ, ਬੋਲੀ ਦਾ ਖਜ਼ਾਨਾ। ਠੀਕ ਹੈ ਜੀ। ਤੇ ਸਾਡੀ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਇਹ ਸਭ ਤੋਂ ਵੱਡੀ ਖਾਣ ਬਣ ਜਾਂਦੀ ਹੈ। ਜਿਸ ਤਰ੍ਹਾਂ ਸੋਨੇ ਦੀਆਂ ਖਾਨਾਂ, ਧਾਤੂ ਦੀਆਂ ਹੋਰ ਖਾਨਾਂ, ਮੈਟਲ ਦੀਆਂ ਖਾਨਾਂ, ਉਸੇ ਤਰ੍ਹਾਂ ਸਾਡੇ ਬਚਪਨ ਦੇ ਵਿੱਚ ਹੀ ਇਹ ਮੋਹਰਾਂ ਦੀ ਖਾਣ, ਸ਼ਬਦ ਰੂਪੀ ਮੋਹਰਾਂ ਦੀ ਖਾਣ ਜਿਹੜੀ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਣਾ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਸਾਡੀ ਅਮੀਰੀ ਦਾ ਨਿਰਭਰ ਇਸ ਖਾਣ ਉੱਤੇ ਹੁੰਦਾ ਹੈ। ਜੇ ਸਾਡੀ ਖਾਣ ਵਿੱਚ ਮੋਹਰਾਂ ਕੱਸੀਆਂ ਹਨ ਤਾਂ ਸਾਡੀ ਬਹੁਤੀ ਪੁਟਾਈ ਵੀ ਸਾਨੂੰ ਮਾਲਾਮਾਲ ਨਹੀਂ ਕਰ ਸਕੇਗੀ। ਕਹਿਣ ਤੋਂ ਭਾਵ ਕੀ ਹੈ ਕਿ ਪਹਿਲਾਂ ਸਾਡੀ ਅਮੀਰੀ ਦਾ ਨਿਰਭਰ ਇਸ ਖਾਣ ਉੱਤੇ ਹੁੰਦਾ ਹੈ। ਸਭ ਤੋਂ ਪਹਿਲੀ ਗੱਲ ਇਹੀ ਆਉਂਦੀ ਹੈ ਕਿ ਉਸ ਵਿਅਕਤੀ ਦੇ ਕੋਲ ਭਾਸ਼ਾ ਦਾ ਖਜ਼ਾਨਾ ਕਿੰਨਾ ਕੁ ਹੈ। ਜਿਹੜਾ ਵਿਅਕਤੀ ਵੱਧ ਤੋਂ ਵੱਧ ਚੰਗੇ ਸ਼ਬਦਾਂ ਦਾ ਆਪਣੀ ਭਾਸ਼ਾ ਦੇ ਵਿੱਚ ਇਸਤੇਮਾਲ ਕਰਦਾ ਹੈ ਉਸ ਦੇ ਕੋਲ ਸਭ ਤੋਂ ਜ਼ਿਆਦਾ ਅਮੀਰੀ ਮੰਨੀ ਜਾਂਦੀ ਹੈ, ਸੱਭਿਆਚਾਰਕ ਪੱਖ ਤੋਂ ਵਧੀਆ ਮੰਨਿਆ ਜਾਂਦਾ ਹੈ। ਤੇ ਕਹਿੰਦਾ ਕਿ ਜੇਕਰ ਸਾਡੀ ਖਾਣ ਵਿੱਚ ਮੋਹਰਾਂ ਕੱਸੀਆਂ ਹਨ, ਕੱਸੀਆਂ ਮਤਲਬ ਕਿ ਉਹਨਾਂ ਦੇ ਵਿੱਚ ਕੋਈ ਖੋਟ ਹੋਵੇ। ਠੀਕ ਹੈ, ਕੱਸੀਆਂ ਸ਼ਬਦ ਤੋਂ ਭਾਵ ਆ ਉਹਨਾਂ ਵਿੱਚ ਕੋਈ ਕਮੀ ਹੋਵੇ, ਕੋਈ ਖੋਟ ਹੋਵੇ ਤਾਂ ਸਾਡੀ ਬਹੁਤੀ ਪੁਟਾਈ ਵੀ ਸਾਨੂੰ ਮਾਲਾਮਾਲ ਨਹੀਂ ਕਰ ਸਕੇਗੀ। ਪੁਟਾਈ ਹੁੰਦਾ ਕਿਸੇ ਚੀਜ਼ ਨੂੰ ਕੁੱਟਣਾ, ਖੋਤਣਾ। ਜਿਸ ਤਰ੍ਹਾਂ ਅਸੀਂ ਕਹਿੰਦੇ ਕਿ ਕੋਈ ਬੰਦਾ ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਮਿਹਨਤ ਕਰਕੇ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦਾ ਆ, ਜਾਂ ਕਦੀ ਸੋਚਦਾ ਹੁੰਦਾ ਸੀ ਕਿ ਹਾਂ ਮੈਨੂੰ ਕਿਤੋਂ ਨਾ ਕਿਤੋਂ ਕੋਈ ਧਨ ਪ੍ਰਾਪਤ ਹੋ ਜਾਵੇ, ਖਜ਼ਾਨਾ ਮਿਲ ਜਾਵੇ। ਕਹਿੰਦਾ ਕਿ ਸਾਡੀ ਵੀ ਜ਼ਿੰਦਗੀ ਫਿਰ ਉਸ ਤਰ੍ਹਾਂ ਦੀ ਹੋ ਜਾਵੇਗੀ ਜੇਕਰ ਸਾਡੀ ਇਸ ਖਾਣ ਦੇ ਵਿੱਚ ਜਿਹੜੀਆਂ ਮੋਹਰਾਂ ਆ ਉਹ ਜ਼ਿਆਦਾ ਵਧੀਆ ਬਣੀਆਂ ਨਹੀਂ ਹੋਣਗੀਆਂ, ਸਾਡੀ ਸ਼ਬਦਾਵਲੀ ਜਿਹੜੀ ਉਹ ਵਧੀਆ ਨਹੀਂ। ਇਹਨੂੰ ਇਹ ਸਾਰੀਆਂ ਜ਼ਿੰਦਗੀ ਦੇ ਨਾਲ ਸ਼ਬਦਾਂ ਦੇ ਨਾਲ ਬੇਟਾ ਇਹ ਜੀਵਨ ਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਢੁਕਦੀਆਂ ਆ। ਠੀਕ ਹੈ, ਸਾਡੀ ਸ਼ਬਦਾਵਲੀ, ਸਾਡੀ ਭਾਸ਼ਾ, ਸਾਡੀ ਵੋਕੈਬਲਰੀ, ਉਹਦੇ ਨਾਲ ਹੀ ਲੇਖਕ ਨੇ ਸਾਰਾ ਕੋਰੀਲੇਟ ਕੀਤਾ ਇਸ ਚੈਪਟਰ ਨੂੰ। ਤੇ ਇਸ ਕਰਕੇ ਕਹਿੰਦਾ ਚਾਹੇ ਜਿੰਨੀ ਮਰਜ਼ੀ ਫਿਰ ਮਿਹਨਤ ਕਰ ਲਓ, ਕੁਟਾਈ ਕਰ ਲਓ, ਤੇ ਸਾਡੀ ਜ਼ਿੰਦਗੀ ਕਦੇ ਵੀ ਫਿਰ ਮਾਲਾਮਾਲ ਨਹੀਂ ਹੋ ਸਕਦੀ। ਭਾਵ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਬਦਾਂ ਦਾ ਅਥਾਹ ਭੰਡਾਰ ਜਿਹੜਾ ਉਹ ਜਮ੍ਹਾਂ ਕਰਕੇ ਨਹੀਂ ਰੱਖ ਸਕਦੇ। ਇਸ ਲਈ ਹੁਣ ਲੇਖਕ ਕੀ ਕਹਿ ਰਿਹਾ ਕਿ ਬੱਚਿਆਂ ਦੀ ਦੁਨੀਆਂ ਵਿੱਚ ਅਮੀਰੀ ਦਾ ਵਾਧਾ ਕਾਇਮ ਰੱਖਣਾ ਵੱਡਿਆਂ ਦਾ ਜ਼ਿੰਦਗੀ ਨਾਲ ਪਹਿਲਾ ਧਰਮ ਹੈ। ਜਿਹੜੇ ਬੱਚਿਆਂ ਦੀ ਦੁਨੀਆਂ ਦਾ ਧਿਆਨ ਨਹੀਂ ਰੱਖਦੇ, ਜੀਕਰ ਪਲਦੇ ਤੇ ਜਿੱਥੇ ਪਲਦੇ ਹਨ ਬੱਚਿਆਂ ਨੂੰ ਪਲੀ ਜਾਂ ਰੂਲੀ ਜਾਣ ਦਿੰਦੇ ਹਨ, ਉਹਨਾਂ ਦੀ ਆਪਣੀ ਦੁਨੀਆਂ ਵੀ ਦਿਨੋ ਦਿਨ ਕੰਗਾਲ ਹੁੰਦੀ ਜਾਂਦੀ ਹੈ। ਹੁਣ ਲੇਖਕ ਸਾਰਾ ਕੁਝ ਜਿਹੜਾ ਆ ਉਹ ਵੱਡਿਆਂ ਦੇ ਸਿਰ ਤੇ ਹੀ ਜ਼ਿੰਮੇਵਾਰੀ ਮੜਦਾ ਹੋਇਆ ਕਹਿ ਰਿਹਾ ਆ ਕਿ ਇਸ ਲਈ ਕਹਿੰਦਾ ਬੱਚਿਆਂ ਦੀ ਦੁਨੀਆਂ ਵਿੱਚ ਜਦੋਂ ਅਮੀਰੀ ਪੈਦਾ ਕਰਨੀ ਹੈ, ਵਾਧਾ ਕਾਇਮ ਰੱਖਣਾ ਹੈ, ਤੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਪਹਿਲ ਆ ਉਹ ਕਿਹਦੀ ਹੈ? ਉਸਦੇ ਵੱਡਿਆਂ ਦੀ, ਵੱਡੇ ਵਡੇਰਿਆਂ ਦੀ, ਬਜ਼ੁਰਗਾਂ ਦੀ, ਅਸੀਂ ਕਹਿ ਸਕਦੇ ਉਹਦੇ ਮਾਤਾ ਪਿਤਾ ਦੀ, ਉਹਦੇ ਅਧਿਆਪਕਾਂ ਦੀ। ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਅਮੀਰੀ ਭਰਨੀ ਸ਼ਬਦਾਵਲੀ ਦੇ ਪੱਖੋਂ, ਸ਼ਬਦਾਂ ਦੇ ਪੱਖੋਂ, ਉਹ ਜ਼ਿੰਮੇਵਾਰੀ ਵੱਡਿਆਂ ਦੀ ਬਣਦੀ ਹੈ।
ਤੇ ਕਹਿੰਦਾ ਕਿ ਜਿਹੜੇ ਬੱਚੇ ਵੱਡਿਆਂ ਦੀ ਦੁਨੀਆ ਜਿਹੜੇ ਵੱਡੇ ਜਿਹੜੇ ਬੰਦੇ ਆ ਉਹ ਬੱਚਿਆਂ ਦੀ ਦੁਨੀਆ ਨੂੰ ਧਿਆਨ ਨਾਲ ਨਹੀਂ ਰੱਖਦੇ, ਉਹਨਾਂ ਨੂੰ ਕੇਅਰ ਨਹੀਂ ਕਰਦੇ, ਤਾਂ ਉਹ ਜਿੱਥੇ ਪੜ੍ਹਦੇ ਨੇ ਜਿੱਥੇ ਰਹਿੰਦੇ ਨੇ ਓਦਾਂ ਹੀ ਰਹਿ ਜਾਂਦੇ ਹਨ ਤੇ ਉਹਨਾਂ ਦੀ ਆਪਣੀ ਦੁਨੀਆ ਵੀ ਦਿਨੋ ਦਿਨ ਕੰਗਾਲ ਹੁੰਦੀ ਜਾਂਦੀ ਹੈ ਤੇ ਨਾ ਹੀ ਉਹ ਬੱਚੇ ਜਿਹੜੇ ਆ ਜ਼ਿਆਦਾ ਵਿਕਾਸ ਕਰ ਪਾਉਂਦੇ ਨੇ ਤੇ ਨਾ ਹੀ ਉਹ ਜਿਹੜੇ ਵੱਡੇ ਆ ਉਹਨਾਂ ਦੇ ਵੱਡੇ ਵਡੇਰੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਫਲ ਮੁਕਾਮ ਜਿਹੜਾ ਆ ਹਾਸਲ ਕਰ ਸਕਦੇ ਹਨ। ਪਰ ਭਰਪੂਰ ਖਾਣ ਵਿੱਚੋਂ ਵੀ ਸਿਆਣੀ ਪੁਟਾਈ ਹੀ ਦੌਲਤ ਪੁੱਟ ਸਕਦੀ ਹੈ। ਕਹਿੰਦਾ ਕਿ ਸਾਡੇ ਕੋਲ ਜੇਕਰ ਸ਼ਬਦਾਂ ਦਾ ਅਥਾਹ ਭੰਡਾਰ ਆ ਵੀ ਜਾਵੇ, ਜੇਕਰ ਸਾਡੇ ਕੋਲ ਬਹੁਤ ਭਰਪੂਰ ਖਾਣ ਹੋ ਵੀ ਜਾਵੇ ਤਾਂ ਉਹ ਕਿਵੇਂ ਹੋ ਸਕਦੀ ਹੈ? ਜੇਕਰ ਉਹਦੇ ਅੰਦਰ ਕੋਈ ਸਿਆਣਾ ਵਿਅਕਤੀ ਮੌਜੂਦ ਹੋਵੇਗਾ। ਠੀਕ ਹੈ ਜੀ, ਕਿ ਜੇਕਰ ਸਾਡੇ ਅੰਦਰ ਕੋਈ ਸਿਆਣਪ ਹੋਵੇਗੀ ਤਾਂ ਹੀ ਉਹ ਦੌਲਤ ਜਿਹੜੀ ਹੈ ਸ਼ਬਦਾਂ ਦੀ ਅਮੀਰੀ ਦੀ ਹਾਸਲ ਕੀਤੀ ਜਾ ਸਕਦੀ ਹੈ। ਖਾਣਾ ਵਿੱਚ ਕਿੰਨਾ ਕੁਝ ਸੋਨਾ ਨਹੀਂ ਹੁੰਦਾ, ਸੋਨੇ ਦੇ ਕਿਣਕੇ ਲੱਭ ਲੱਭ ਪੂੰਜ ਪੂੰਜ ਆਪਣੀਆਂ ਪੇਟੀਆਂ ਵਿੱਚ ਸਾਂਭਣੇ ਜ਼ਰੂਰੀ ਹੁੰਦੇ ਹਨ। ਹੁਣ ਦੇਖੋ, ਜੇਕਰ ਕਦੀ ਤੁਸੀਂ ਖਾਣ ਦੇ ਵਿੱਚ ਕੰਮ ਕਰਦਿਆਂ ਲੋਕਾਂ ਨੂੰ ਦੇਖਿਆ ਹੋਵੇਗਾ ਕਿ ਜਦੋਂ ਸੋਨੇ ਦੀ ਖਾਣ ਦੇ ਵਿੱਚੋਂ ਸੋਨਾ ਲੱਭਦੇ ਨੇ, ਠੀਕ ਹੈ, ਉਹ ਇਸ ਤਰ੍ਹਾਂ ਨਹੀਂ ਲੱਭ ਜਾਂਦਾ ਕਿ ਅਸੀਂ ਖਾਣ ਦੇ ਅੰਦਰ ਵੜ ਗਏ ਹਾਂ ਤੇ ਉੱਥੇ ਸੋਨਾ ਪਿਆ ਹੈ ਤੇ ਉਹਨੂੰ ਚੁੱਕ ਲੈਣਾ ਆ। ਕਿਸ ਤਰ੍ਹਾਂ ਹੁੰਦਾ ਆ? ਮਿੱਟੀ ਇਕੱਠੀ ਕੀਤੀ ਜਾਂਦੀ ਹੈ, ਮਿੱਟੀ ਦੇ ਵਿੱਚੋਂ ਬਰੀਕ ਬਰੀਕ ਕਣਕੇ ਜਿਹੜੇ ਆ ਉਹ ਛਾਣ ਦੇ ਨਾਲ ਛਾਣਨੇ ਜਾਂਦੇ ਨੇ, ਫਿਰ ਉਹਦੇ ਵਿੱਚੋਂ ਜਾ ਕੇ ਉਹ ਸੋਨੇ ਦੇ ਕਿਣਕੇ ਜਿਹੜੇ ਆ ਪ੍ਰਾਪਤ ਹੁੰਦੇ ਨੇ। ਠੀਕ ਹੈ, ਤੇ ਇਸੇ ਤਰ੍ਹਾਂ ਕਹਿੰਦਾ ਜ਼ਿੰਦਗੀ ਆ, ਜ਼ਿੰਦਗੀ ਨੂੰ ਤਜਰਬੇ ਦੇ ਰਾਹੀਂ ਹਾਸਲ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਕਹਿੰਦਾ ਸੋਨੇ ਦੇ ਕਿਣਕੇ ਲੱਭ ਲੱਭ ਕੇ ਫਿਰ ਉਹਨਾਂ ਨੂੰ ਪੂੰਜ ਪੂੰਜ ਕੇ ਸਾਫ਼ ਕਰਕੇ ਪੇਟੀ ਭਰੀ ਜਾਂਦੀ ਹੈ, ਸਾਂਭੀ ਜਾਂਦੀ ਹੈ, ਇਸੇ ਤਰ੍ਹਾਂ ਵਿਅਕਤੀ ਜਿਉਂ ਜਿਉਂ ਉਮਰ ਦੇ ਪੜਾਅ ਵੱਲ ਵੱਧਦਾ ਜਾਂਦਾ ਹੈ ਆਪਣੀ ਜ਼ਿੰਦਗੀ ਦੇ ਤਜਰਬੇ ਲੈ ਕੇ ਅੱਗੇ ਉਮਰ ਵੱਲ ਵੱਧਦਾ ਹੈ ਤਿਉਂ ਤਿਉਂ ਉਸਦੇ ਸ਼ਬਦਾਂ ਦੀ ਖਾਣ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ, ਤਿਉਂ ਤਿਉਂ ਉਸਦੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਹੁੰਦਾ ਹੈ। ਬੇਟਾ ਮੇਰੀ ਗੱਲ ਸਮਝ ਆਈ ਹੈ? ਠੀਕ ਹੈ, ਸੋਨੇ ਦੇ ਖਾਣ ਦੀ ਉਦਾਹਰਣ ਦਿੰਦਾ ਹੈ ਕਿ ਸੋਨਾ ਏਦਾਂ ਹੀ ਹਾਸਲ ਨਹੀਂ ਹੋ ਜਾਂਦਾ, ਸਸਤਾ ਨਹੀਂ ਮਿਲ ਜਾਂਦਾ, ਠੀਕ ਹੈ, ਉਹਨੂੰ ਲੱਭਣਾ ਪੈਂਦਾ ਹੈ, ਮਿੱਟੀ ਦੇ ਵਿੱਚੋਂ ਛਾਣਨਾ ਪੈਂਦਾ, ਪੂੰਜ ਕੇ ਸਾਫ਼ ਕਰਕੇ ਰੱਖਣਾ ਪੈਂਦਾ ਹੈ, ਫਿਰ ਉਹ ਜਾ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਉਮਰ ਦੇ ਪੜਾਅ ਨੇ, ਜਿਉਂ ਜਿਉਂ ਵਿਅਕਤੀ ਆਪਣੇ ਤਜਰਬੇ ਦੇ ਨਾਲ ਆਪਣੀ ਅਕਲ ਦੇ ਨਾਲ ਅੱਗੇ ਤੋਂ ਅੱਗੇ ਵੱਧਦਾ ਜਾਂਦਾ ਹੈ ਤਿਉਂ ਤਿਉਂ ਉਹਦੇ ਸ਼ਬਦਾਂ ਦੇ ਭੰਡਾਰ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ। ਸਾਡੀ ਪੁਟਾਈ ਤੇ ਸਾਡੀਆਂ ਲੱਭਾਂ ਦਾ ਨਾਪ ਸਾਡੀ ਬੋਲੀ ਹੁੰਦੀ ਹੈ। ਇਸ ਤਰ੍ਹਾਂ ਜਿਹੜਾ ਮਿੱਟੀ ਨੂੰ ਖੁਰੇਦਣਾ, ਕੁੱਟਣਾ ਅਤੇ ਸਾਡੀਆਂ ਖੋਜਾਂ ਦੇ ਨਾਲ ਲੇਖਕ ਕਾਹਦਾ ਸੰਬੰਧ ਕਰਦਾ ਹੈ? ਸਾਡੀ ਜ਼ਿੰਦਗੀ ਦੇ ਤਜਰਬੇ ਦਾ, ਕਿ ਜਿਵੇਂ ਜਿਵੇਂ ਇਨਸਾਨ ਆਪਣੀ ਉਮਰ ਦੇ ਪੜਾਅ ਦੇ ਨਾਲ ਆਪਣੇ ਤਜਰਬੇ ਵੱਲ ਨੂੰ ਵੱਧਦਾ ਜਾਂਦਾ ਹੈ, ਤਜਰਬਾ ਹਾਸਲ ਕਰਦਾ ਜਾਂਦਾ ਹੈ, ਉਸੇ ਤਰ੍ਹਾਂ ਸਾਡੇ ਅੰਦਰ ਸ਼ਬਦਾਂ ਦੀ ਖਾਣ ਦੇ ਵਿੱਚ ਜਿਹੜਾ ਆ ਉਹ ਵਾਧਾ ਹੁੰਦਾ ਜਾਂਦਾ ਹੈ, ਸਾਡੇ ਸ਼ਬਦਾਂ ਦੇ ਭੰਡਾਰ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ। ਠੀਕ ਹੈ, ਜਿੰਨੀ ਬਹੁਤੀ ਪੁਟਾਈ ਅਤੇ ਜਿੰਨੀ ਸਾਡੀ ਲੱਭ ਹੋਵੇਗੀ ਓਨੀ ਬਹੁਤੀ ਅਮੀਰੀ ਸਾਡੀ ਬੋਲੀ ਹੁੰਦੀ ਜਾਵੇਗੀ। ਸੋ ਅਖੀਰ ਦੇ ਵਿੱਚ ਲੇਖਕ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਜਿੰਨਾ ਸਾਡਾ ਡੂੰਘਾ ਤਜਰਬਾ ਹੋਵੇਗਾ ਓਨੀ ਸਾਡੀ ਪੁਟਾਈ ਡੂੰਘੀ ਤੇ ਓਨੀ ਹੀ ਲੱਭਤ, ਜਿੰਨਾ ਅਸੀਂ ਲੋਕਾਂ ਦੇ ਨਾਲ ਮਿਲਾਂ ਵਰਤਾਂਗੇ ਓਨਾ ਜ਼ਿਆਦਾ ਹੀ ਸਾਡਾ ਤਜਰਬਾ ਵਧੇਗਾ ਤੇ ਨਾਲ ਦੀ ਨਾਲ ਸਾਡੀ ਭਾਸ਼ਾ ਜਿਹੜੀ ਹੈ, ਬੋਲੀ ਜਿਹੜੀ ਹੈ ਉਹ ਅਮੀਰ ਹੁੰਦੀ ਜਾਵੇਗੀ। ਸੋ ਬੇਟਾ ਅੱਜ ਦੇ ਲਈ ਸਿਰਫ ਇੰਨਾ ਹੀ। ਇਸ ਤੋਂ ਇਲਾਵਾ ਜੇ ਕਿਸੇ ਬੱਚੇ ਨੂੰ